ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ 'ਤੇ। SSSB ਡਿਪਾਰਟਮੈਂਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਮਤਲਬ ਕਿ ਜਿਹੜੀਆਂ ਕੁਛ ਰਿਕੁਆਇਰਮੈਂਟ ਹੈ ਜੀ, ਜਿਨ੍ਹਾਂ ਦਾ ਐਗਜ਼ਾਮ ਨਹੀਂ ਹੋਏ ਉਹਨਾਂ ਦੀ ਐਗਜ਼ਾਮ ਡੇਟ ਜਾਰੀ ਕੀਤੀ ਗਈ ਹੈ ਜੀ। ਜਿੱਦਾਂ ਐਡਵਰਟਾਈਜ਼ ਨੰਬਰ 16 ਹੋ ਗਏ, 18 ਹੋ ਗਈ, 12 ਅਤੇ 18 2022 ਦੇ ਵਿੱਚ ਜਿਹੜੀਆਂ ਵੈਕੈਂਸੀਆਂ ਆਈਆਂ ਸੀ ਜੀ। ਅਤੇ ਕੁਛ ਰਿਕੁਆਇਰਮੈਂਟ ਦੇ ਮਤਲਬ ਕਿ ਪੇਪਰ ਹੋ ਗਏ ਸੀ ਜੀ। ਟਾਈਪਿੰਗ ਟੈਸਟ ਹੈ ਜੀ, ਜਿੱਦਾਂ ਕਲਰਕ IT ਅਤੇ ਕਲਰਕ ਅਕਾਊਂਟਸ ਦਾ ਟਾਈਪਿੰਗ ਟੈਸਟ ਹੈ ਜੀ। 28 ਜੂਨ ਨੂੰ ਮਤਲਬ ਕਿ 28/6 ਨੂੰ ਹੋ ਰਿਹਾ ਜੀ ਟਾਈਪਿੰਗ ਟੈਸਟ। ਅਤੇ ਜਿਨ੍ਹਾਂ ਨੇ ਮਤਲਬ ਕਿ ਐਡਵਰਟਾਈਜ਼ ਨੰਬਰ 15 2022 ਦੇ ਵਿੱਚ ਜਿਹੜੀ ਵੈਕੈਂਸੀ ਸੀ ਉਹਨਾਂ ਨੇ ਅਪਲਾਈ ਕੀਤਾ ਸੀ। ਅਤੇ ਇੱਕ ਆ ਜੀ ਸਿਵਲ ਅਤੇ ਇਲੈਕਟ੍ਰੀਕਲ ਮਕੈਨੀਕਲ ਮਤਲਬ ਕਿ ਜੂਨੀਅਰ ਡਰਾਫਟਮੈਨ ਦਾ ਜਿਹੜਾ ਹੈਗਾ ਜੀ ਡਰਾਇੰਗ ਟੈਸਟ ਵਗੈਰਾ, ਜਿਹੜਾ ਤੁਹਾਡਾ ਪ੍ਰੈਕਟੀਕਲ ਟੈਸਟ ਹੋਊਗਾ ਜੀ, ਉਹ ਤੁਹਾਡਾ ਮਤਲਬ ਕਿ ਲਾਇਆ ਜਾ ਰਿਹਾ ਜੀ 22/8 ਤੋਂ ਲੈ ਕੇ 25/8, ਠੀਕ ਆ ਜੀ। ਅਤੇ ਪਹਿਲਾਂ ਤੁਹਾਨੂੰ ਪਤਾ ਸੀ ਕਿ ਇਹ 22 ਜੂਨ ਤੋਂ ਲੈ ਕੇ 25 ਜੂਨ ਤੱਕ ਹੋਣਾ ਸੀ, ਪਰ ਹੁਣ ਡਰਾਇੰਗ ਦਾ ਟੈਸਟ ਹੈ ਤੁਹਾਡਾ 22/8 ਤੋਂ ਲੈ ਕੇ 25/8 ਤੱਕ ਚੱਲੂਗਾ, ਠੀਕ ਆ ਜੀ। ਬਾਕੀ ਇਹ ਐਗਜ਼ਾਮ ਡੇਟ ਚੇਂਜ ਹੁੰਦੀਆਂ ਹੋ ਸਕਦੀਆਂ ਨੇ ਜੀ, ਅਤੇ ਬਸ ਕਿ ਚੈੱਕ ਕਰਦੇ ਰਿਹਾ ਕਰੋ, ਠੀਕ ਆ ਜੀ। ਅਤੇ ਬਾਕੀ ਅੱਗੇ ਇੱਕ ਹੋਰ ਗੱਲ ਆ ਜੀ, ਟੈਕਨੀਸ਼ੀਅਨ ਗ੍ਰੇਡ 1 2 ਜਾਂ 3 ਜਿਹੜੇ ਹੈਗਾ ਸੀ ਪੇਪਰ ਸੀ ਜੀ, ਉਹ ਹੁਣ ਮਤਲਬ ਕਿ ਪਹਿਲਾਂ ਤੁਹਾਨੂੰ ਪਤਾ ਹੈ ਇਹਦਾ ਐਗਜ਼ਾਮ ਡੇਟ ਚੇਂਜ ਕੀਤੀ ਸੀ ਜੀ। ਅਤੇ ਇਹਦਾ ਐਗਜ਼ਾਮ ਡੇਟ ਆ ਜੀ ਹੁਣ ਮਤਲਬ ਕਿ 22 ਜੁਲਾਈ ਨੂੰ ਹੋਊਗਾ ਜੀ। ਅਤੇ ਵੈਸੇ ਵੀ ਐਗਜ਼ਾਮ ਡੇਟ ਦਿੱਤੀ ਗਈ ਆ ਜੀ। ਅਤੇ ਜਿਹਦੇ ਵਿੱਚ ਐਡਵਰਟਾਈਜ਼ ਨੰਬਰ ਜਿਹੜਾ 16 ਦੀ ਜਾਂ 18 ਦੀ ਵੈਕੈਂਸੀਆਂ ਨੇ ਜੀ, ਉਹਨਾਂ ਦਾ 20 ਜੁਲਾਈ ਨੂੰ ਪੇਪਰ ਹੋਊਗਾ। ਅਤੇ 12 ਦਾ ਵੀ ਐਗਜ਼ਾਮ ਦਾ ਉਦੋਂ ਹੋਊਗਾ ਜੀ। ਅਤੇ ਜਿਹੜਾ ਐਡਵਰਟਾਈਜ਼ ਨੰਬਰ 18 ਜੀ ਐਗਰੀਕਲਚਰ ਸਬ ਇੰਸਪੈਕਟਰ, ਉਹਦਾ 29 ਜੁਲਾਈ ਨੂੰ ਪੇਪਰ ਹੋਊਗਾ ਜੀ। ਅਤੇ ਜਿਨ੍ਹਾਂ ਨੇ ਵੀ ਅਪਲਾਈ ਕੀਤਾ ਜੀ, ਅਤੇ ਉਹ ਆਪਣੀ ਤਿਆਰੀ ਕਰਦੇ ਰਹਿਣ। ਅਤੇ ਜਿਨ੍ਹਾਂ ਤੋਂ ਪਹਿਲਾਂ ਇੱਕ ਆਇਆ ਸੀ ਜੀ, ਜਿੱਦਾਂ ਕਲਰਕ ਹੋ ਗਿਆ, ਕਲਰਕ ਕਮ ਡਾਟਾ ਇੰਟਰਪ੍ਰੇਟਰ ਆ ਜੀ, ਉਹਨਾਂ ਦੀ ਐਗਜ਼ਾਮ ਡੇਟ ਉਹ ਹੋਊਗਾ ਜੀ 19 ਤਰੀਕ ਨੂੰ ਹੀ ਪੇਪਰ ਹੋਣਾ ਜੀ। ਅਤੇ ਤੁਸੀਂ ਆਪਣੀ ਤਿਆਰੀ ਕਰਦੇ ਰਹੋ ਜੀ। ਆਲ ਦੀ ਬੈਸਟ।